क्या थोड़ा आए ना तो फिर पूरी आए ना हो पिछले लगा कैमरा होना कर रहा है वो भी नहीं कर तो की जाना एक ना शरीर ना शरीर ना तुम करो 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 फड़ लेना इन्हें फड़ लिया क्यों हाँ फड़ लिया उसे भी सिर च मारनी है मैंने इन्हें फुल के अंदर वड़ गया तो बूहा तोड़ता है कहना मार गोली गोली मार बाहर आया मैं इतने अपना जोधपुर जो अपना पंप आ मैं इतने फिर काम करता वा करिंदा इतने ठीक है तो जोड़ा अपना जोड़ा जोड़ा ये पंप आ पेट्रोल पंप जो है साडा वा ये है ब अपना मालिक जो है बलराज सिंह बाकीपुर के साढ़े नाल इतने कल फिर शाम को साढ़े नाल वारदात हुई है कोई टाइम टाइमिंग की कोई 8:15 बजे का टाइमिंग है दो मुंडे है तो असी ड्यूटी दे गए तो दो तेल पाते गए तो दो मुंडे गए मोटरसाइकिल आए दोनों के मूँह चेहरे जड़े बिल्कुल मूँह लपेटे हुए थे तो इधर आए तो जो असी इतने तेल पाते गए तो आते साढ़े उन्होंने हमला करता जो मैं इतों जो भज्या मैनू जो इतों जो भज्या थोड़ा माड़ा जहाँ अगे दूजा मुंडा है वो उतर के आके उन्हें मैनू फड़ लिया वो हाथ जी की दनाली वो हाथी की दनाली उन्हें जो दनाली मेरे आले पास जो की मैं दनाली फड़ ली जो फड़ ली दनाली तो मैं मैनू ये कि इन्हें शूट कर देना मेरे से ठीक है मैं अपना बचाव करने वास्ते जी कि दनाली कद इधर भी अपने बचाव वास्ते ठीक है वो मैं अपना बचाव वास्ते कर रहा जो देखा दूजे मुंडे ने
ਜਿਹੜਾ ਨਾਲ ਉਹਦਾ ਸਾਥੀ ਸੀਗਾ ਉਹ ਵੀ ਉੱਤਰ ਕੇ ਆਇਆ ਅਤੇ ਉਹਨੇ ਉਹਨੇ ਕੀ ਕੀਤਾ ਪਿਸਟਲ ਲਿਆ ਕੇ ਅਤੇ ਮੇਰੇ ਇੱਥੇ ਆਹ ਵੇਖੋ ਉਹਨੇ ਫਿਰ ਪਹਿਲਾਂ ਤਾਂ ਉੱਥੇ ਮੇਰੇ ਵਾਰ ਕੀਤੇ ਫਿਰ ਜਦੋਂ ਉਹਦੀ ਜਿਹੜੇ ਮੁੰਡੇ ਦੀ ਮੈਂ ਰਫਲ ਫੜ ਕੇ ਬੈਠੇਗਾ ਉਹਨੂੰ ਬਚਾਉਣ ਵਾਸਤੇ ਉਹਨੇ ਦੂਜੇ ਮੁੰਡੇ ਨਾਲ ਮੇਰੇ ਆ ਕੇ ਅਤੇ ਪਿਸਟਲ ਨਾਲ ਅਤੇ ਇੱਥੇ ਮੇਰੇ ਇੱਥੇ ਆਪਣਾ ਆਹ ਸਾਰੇ ਇੱਥੇ ਅਟੈਕ ਕੀਤਾ ਮੇਰੇ 'ਤੇ ਆ ਕੇ ਆਹ ਸਾਰੇ ਇੱਥੇ ਸੋਚੀ ਅਤੇ ਜਦੋਂ ਜਿਹੜਾ ਦੂਜਾ ਮੁੰਡਾ ਰਫਲ ਵਾਲਾ ਸੀਗਾ ਉਹ ਮੈਨੂੰ ਕਹਿੰਦਾ ਵੀਰੇ ਫਿਰ ਕੈਸ਼ ਲਿਆ ਕਹਿੰਦਾ ਮੈਨੂੰ ਕਹਿੰਦਾ ਕੈਸ਼ ਲਿਆ ਮੈਂ ਕਿਹਾ ਵੀਰੇ ਕੋਈ ਚੱਕਰ ਨਹੀਂ ਕੈਸ਼ ਲੈ ਲਓ ਪਰ ਮੇਰਾ ਵੀਰ ਫਾਇਰ ਨਾ ਕਰਿਓ ਠੀਕ ਹੈ ਮੈਂ ਕਿਹਾ ਗਰੀਬ ਬੰਦਾ 4 ਸਾਲ ਦਾ ਮੁੰਡਾ ਵਾ ਠੀਕ ਹੈ ਅਸੀਂ ਕਿ ਮੈਂ ਮੇਰਾ ਪਿੰਡ ਹੈਗਾ ਪਠਾਨਕੋਟ ਅਸੀਂ ਕਿ ਮਤਲਬ ਬੰਦੇ ਠੀਕ ਹੈ ਮੈਂ ਕਿਹਾ ਇਹ ਕੰਮ ਨਾ ਕਰਿਓ ਮੇਰਾ ਵੀਰ ਉਹਨੇ ਮੇਰੇ ਵਾਲੇ ਪਾਸੇ ਜਦੋਂ ਰਫਲ ਕੱਢੀ ਤਾਂ ਮੈਂ ਮੇਰੇ ਜੇਬ 'ਚ ਜਿਹੜੇ ਪੈਸੇ ਸੀਗੇ ਮੈਂ ਕੱਟ ਕੇ ਵੀਰੇ ਉਹਨਾਂ ਨੂੰ ਫੜਾ ਦਿੱਤੇ ਮੈਂ ਉਸ ਵੇਲੇ ਠੀਕ ਹੈ ਕੈਸ਼ ਵੀਰੇ ਮੇਰੇ ਹਿਸਾਬ ਨਾਲ ਪਿਓਗਾ ਵੀ ਨੁਕਸਾਨ ਮੇਰੇ ਹਿਸਾਬ ਨਾਲ ਹੋ ਗਿਆ ਕੋਈ 40-50 ਹਜ਼ਾਰ ਦਾ 50 ਹਜ਼ਾਰ ਦੇ ਆਏ ਜੀ ਉੱਧਰੋਂ ਆਏ 2 ਸਪਲੈਂਡਰ ਮੋਟਰਸਾਈਕਲ ਅਤੇ ਸਿਲਵਰ ਕਲਰ ਦੇ ਸੀ ਅਤੇ ਆਏ ਇੱਥੇ ਅੱਜ ਮੀਟਰ ਕਲੋਜ਼ ਕਰਨ ਡੇ ਸੀ ਅੱਜ ਢਿੱਲ ਖੜੋਤੇ ਉਹਨਾਂ ਆ ਗਏ ਤਾਂ ਪਿਸਤੌਲ ਨੇ ਇੱਕ ਨੇ ਬੰਦੂਕ ਲਈ ਸੀ ਉਹਨਾਂ ਤਾਣ 'ਤੇ ਕਹਿੰਦੇ ਜਿਹੜੇ ਤੁਹਾਡੇ ਕੋਲ ਹੈਗਾ ਉਹ ਕੱਢ ਦਿਓ ਫਿਰ ਪੈਸੇ ਲੈ ਲਏ ਫੋਨ ਫਾਨ ਲਏ ਅੰਦਰ ਜਾ ਕੇ ਸਾਡੇ ਕਾਊਂਟਰ ਸਾਰੇ ਚੈੱਕ ਕਰਨ ਡੇ ਸੀ ਉੱਧਰੋਂ ਉਹ ਮੁੰਡੇ ਵਿੱਚ ਚਪੇੜਾ ਚੂੜਾ ਮਾਰਤੀ ਉਹਨਾਂ ਫਿਰ ਪੈਸੇ ਤੁਹਾਡੇ ਕੋਲ ਤੁਹਾਡੇ ਹੈਗਾ ਜੀ 7-7 ਹਜ਼ਾਰ ਰੁਪਏ ਕਿੰਨੇ ਜਾਣੇ ਸੀ 2 ਜਣੇ ਸੀ ਸਿਲਵਰ ਮੋਟਰਸਾਈਕਲ 'ਤੇ ਅਤੇ ਕੈਪਰੀ ਪਾਈ ਸੀ ਇੱਕ ਨੇ ਹਥਿਆਰ ਹੈਗੇ ਬੰਦੂਕ ਹੈਗੀ ਇੱਕ ਕੋਲ ਇੱਕ ਕੋਲ ਪਿਸਟਲ ਹੈਗੀ ਜੰਡਿਆਲਾ ਰੋਡ 'ਤੇ ਜੀ ਪੰਪ ਪੈਂਦਾ ਕਮਲ ਫਿਲਮ ਪੰਪ ਹੈ ਜੀ ਅਤੇ ਰਾਤ ਕਲੋਜ਼ ਕਰਨ ਲੱਗੇ ਸੀ ਅਤੇ ਆਉਂਦੇ ਆਏ ਅਤੇ ਆਪਣੇ ਕੋਲ ਕਹਿੰਦੇ ਵੀ ਜੋ ਹੈਗਾ ਕੱਢ ਦਿਓ ਅਸੀਂ ਜੋ ਹੈਗਾ ਜੀ ਉਹਦੇ 'ਚ ਕਾਹਤੇ ਆਏ ਬੰਦੇ ਮੋਟਰਸਾਈਕਲ 'ਤੇ ਜੀ ਸਿਲਵਰ ਕਰਨ ਕਿੰਨੇ ਜਾਣੇ ਸੀ 2 ਜਣੇ ਜੀ ਉਹਨਾਂ ਕੋਲ ਹਥਿਆਰ ਹੈਗਾ ਹੈਗਾ ਜੀ ਹਾਂਜੀ 2 ਹਥਿਆਰ ਪਿਸਤੌਲ ਅਤੇ ਇੱਕ ਗਨ ਕੁਝ ਨਹੀਂ ਆਉਂਦੇ ਜੋ ਹੈਗਾ ਭਾਈ ਦੇ ਦਿਓ ਭਾਈ ਦੇ ਦਿੱਤਾ ਮੰਗ ਤੀ ਕਿੰਨੇ ਪੈਸੇ ਤੁਹਾਡੇ ਕੋਲ ਸਾਡੇ ਕੋਲ 6800 ਹੈਗਾ ਜੀ 6800 ਰੁਪਏ ਹਾਂਜੀ ਪੁਲਿਸ ਮੁੜ ਕੇ ਆਈ ਫਿਰ ਹਾਂਜੀ ਆਏ ਮੁੜ ਕੇ ਉਹ ਵੀ ਉਹਨਾਂ ਕਿੰਨੇ ਦਿਨ ਬਾਅਦ ਆ ਗਏ ਛੇਤੀ ਆ ਗਏ ਸਾਨੂੰ ਜੀ ਰਾਤ ਫੋਨ ਆਇਆ ਸੀ ਕਿ ਪੈਟਰੋਲ ਪੰਪ 'ਤੇ ਜਿੱਦਾਂ ਖੋਜ 2 ਮੋਟਰਸਾਈਕਲ ਦੇ ਨੌਜਵਾਨ ਆਏ ਆ ਜਿਨ੍ਹਾਂ ਦੇ ਕੋਲ ਅਸਲਾ ਵੀ ਹੈਗਾ ਸੀ ਅਸੀਂ ਮੌਕੇ 'ਤੇ ਜਾ ਗਏ ਹਾਂ ਜੀ ਜਾ ਕੇ ਵੇਖਿਆ ਸੀ ਜੀ ਟਿਆ ਕੈਮਰਾ ਚੈੱਕ ਕੀਤਾ ਵਾ ਜਿਹਦੇ ਵਿੱਚ 2 ਨੌਜਵਾਨ ਆਏ ਆ ਉਹਨਾਂ ਦੀ ਭਾਲ ਕੀਤੀ ਜਾ ਰਹੀ ਆ ਸਭ ਪਰਚਾ ਦਰਜ ਕਰ ਲਿਆ ਕਿੰਨੇ ਪੰਪ ਲੁੱਟੇ ਗਏ ਰਾਤ ਰਾਤੀ 2 ਪੰਪ ਖੋਹ ਕੀਤੇ ਜਾਂਦੇ